एक चले जी नाम करी जा फिर चलो रख दो बना जा बस ठीक ਹੁਣ ਇਹਨੂੰ ਚੁੱਕ ਲਓ ਚੁੱਕ ਕੇ ਨੂੰ ਲੈ ਜਾਓ लाल चल ठीक है ना बाहर कटन अदरों ही आए कैमरा हम बंद कर नहीं वाह वाह सारे खोल के बैठे कोई ना घुमाओ जरा पता जी बाहर नहीं आना इधर नहीं खैर हो गया नहीं आना चलो इनको बोल देख लेंगे पूरी मारो ना पूरी बोलो पहले बना दे हैं फिर मैंने तो सिर्फ 20 वाले नवा इनका जो है इनु साजी कितने बोलने थे मारना है बंद कर जब चालू होगा बस मेरे तो भाई ਸਮਾਨ ਸਾਰਾ ਥੱਲੇ ਰੱਖ ਦਿਓ ਉੱਥੇ ਜ਼ਮੀਨ ਤੇ ਰੱਖ ਦਿਓ ਉਹ ਥੱਲੇ ਡਿੱਗ ਪਿਆ ਚਲੋ ਬਾਹਰ ਕੋਈ ਬਾਅਦ ਲੈ ਲਓ ਇੱਕ ਨਾ ਪਹਿਲਾਂ दोबारा बना लो
ਗਰੀਬ ਹੋ ਕੇ ਬਣਾਉਣਾ ਹੁੰਦਾ। ਆ ਸ਼ਾਪ ਜਿਹੜੀ ਆ ਇਹਨੂੰ ਇੱਥੋਂ ਕਰ ਆ ਜੇ ਠੀਕ ਹੈ ਇਹ ਇਹਨਾਂ ਇਹਨਾਂ ਫੈਸਿਲਿਟੀ ਹੈ ਮਾਰਕੀਟ ਠੀਕ ਹੈ ਇਹਨਾਂ ਕਰਨਾ ਇੱਥੇ ਕਰੋ ਲਗਾ ਠੀਕ ਹੋ ਗਈ ਇਹ ਗੁਲਾਬੀ ਬਸ ਕਰਨਾ ਸਟਾਰਟ ਹੋ ਜਾਣਾ ਉਹ ਸ਼ਾਪਰ ਲਾ ਕੇ ਮੁੜ ਕੇ ਕੀ ਲਾ ਦਿਓ ਤੇ ਜਾ ਉਹਦੇ ਵੀ ਡੋਰੇ ਪੜ ਇਹ ਲਗਾਤਾ ਇਹਦੇ ਡਿਫਰੈਂਟ ਫੇਸ ਆ ਗਈ ਉੱਪਰ ਵਾਲਾ ਫੇਸ ਤੇ ਉੱਪਰ ਸਾਈਡ एक मिनट पता बनने ਚਲੋ ਬਸ ਇੱਥੇ ਬੰਦ ਕਰ चल आओ यार ਕੱਢ ਦਾ ਦਿਖਾ ਕਰ चलो ਸਾਡੇ ਵਾਲੇ ਵੀ ਕਰਨਾ ਇੱਕ ਟੋਟਲ 400 ਰੁਪਏ ਪੈ ਗਿਆ ਉਹਨੇ ਕੋਈ ਗਲਤੀ ਹੋ ਗਈ ਬੰਦ ਕਰੋ ਮੈਨੂੰ ਪਤਾ ਨਹੀਂ ਸੀਗਾ चीना डोने से बनने ਭਾਈ ਨਹੀਂ ਬਣਾਉਂਦੇ
ज़्यादा नहीं करना सर। बस सेटिंग से गल सेटिंग नजर आ रही है। अरे सेटिंग नजर आ रही अंदर की सेटिंग है। अच्छा वो लेना पड़ेगा। बात डाल के आगे अंदर तो आएगा। ऐसे आगे मारा सारा ये बना देनी चाहिए। नहीं अंदर नहीं जाता। नहीं अंदर नहीं जाता ये अंदर है। बिल्ली अंदर ही आएगा। चल अंदर आ। मैं हाथ पूरा आप बाहर खोए ना तो मैं छोटे मारांगी बाहर निकल पैना वा जाओ मैं सुनना मैं 10 आवाज तेरी आ रही है वो क्या वा क्या उन्होंने वो साहब कहता साहब गया उन्होंने बंदे पुलिस वाले तू पैना हाँ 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 चल ठीक है मैं काम कर चूड़ी दिखाओ चूड़ी घुमाओ ਮੈਂ ਰੱਖ ਦਿਓ ਥੱਲੇ रख दे उत्ते रख दे टिक्की ਦੇ ਜਿਹੜਾ 770 ਵਿੱਚ ਕੱਢ ਦਈਓ 370 ਬਾਹਰ ਆਏਗੀ ਤੇ 770 ਵਿੱਚ ਵੜ ਗਈ ਉਹ ਟੁੱਕਣ ਦਾ ਨਾ ਜਨਮ ਮੋਲ ਬੰਦੇ ਲੈ ਆ ਯਾਰ 7 ਲੈ ਆ ਚਾਵਾਂ 7-8 ਚ ਲੈ ਆ ये ले आयो आयो ਇਹ ਵੀਡੀਓ ਛੱਡਦਾ ਤਾਂ ਫੋਨ ਨਹੀਂ ਛੱਡਦਾ ਦਾ ਫੋਨ ਕਰਨ ਲੱਗ ਪਿਆ 2000 ਰੁਪਏ ਆ ਹੁਣ ਲੱਗਾ ਬੰਦ ਕਰ ਦਿਆ ਕਰ ਦੇ ਨੈਟ ਬੰਦ ਫਿਰ ਤੂੰ ਹੀ ਚਲਾ ਲਾ नीले कपड़े की मशीन ये बर्दी में पत्ती लगनी है पूरी आज से अक्सर तीसरे चौथे दिन में जाके समोसा ले ਭਾਈ ਇਹ ਮੂਵੀ ਏਡੀ ਲੰਬੀ ਨਹੀਂ ਹੈ ਇਹਨੂੰ ਟੂਲਾਂ ਦੇ ਵਿੱਚ ਲੰਬੀ ਕਰ ਲਓ ਇਹ ਛੋਟੀ ਮੂਵੀ ਵੱਡੀ ਮੂਵੀ ਨਹੀਂ ਹੈ ਇਹ ਇਹਨੂੰ 10 ਦੀ ਪੂਰੀ ਕਰ ਲਓ माशाल्लाह माशाल्लाह ਆ ਜਾ ਤੂੰ ਵੀ ਮੈਂ ਹਿਲਣਾ ਥੋੜਾ एक बंदा भैया और किसी मुर्गा खाई और काले गाने होते हैं और मुझे बाबू नाम मुर्गा का खबर है मेरी क्या अरे सलाम और क्या आ गया पुर्जा नाम तैयार हो रहा है हां जी ਮੈਂ ਤਾਂ ਨਹੀਂ ਨਾ ਆ ਰਿਹਾ
ਸਾਰਿਆਂ ਦੇ ਪਤਾ ਫੜਾ ਸਾਰਿਆਂ ਨੂੰ ਭਾਈ ਦੇ ਤੇ ਸਾਰਿਆਂ ਦੇ ਤੇਰੇ ਫਾਇਦੇ ਦੀ ਗੱਲ ਕੀਤੀ ਸੀ ਮੈਂ ਲੋਏ ਸੋਏ ਕਿੱਥੇ ਆ ਗਿਆ ਮੇਰੀ ਇੰਨੀ ਵੀ ਬਣਦੀ ਹੈ 45 46 ਇਹਨਾਂ ਸਾਰੇ ਦੀ ਬਾਤ ਕੱਢਦੇ ਉਹਨਾਂ ਕਹਿੰਦਾ ਇਦਾਂ ਕਿਉਂ ਹੁੰਦੇ ਆ ਲੇਕਿਨ ਇਹਨਾਂ ਦੀ ਬਣਾਵੇ ਚਾਹ ਪੁੱਤ ਸਾਰਿਆਂ ਦੇ ਉੱਥੇ ਉਹਨਾਂ ਨੂੰ ਫੜ ਲਓ ਠੀਕ ਆ ਇਧਰ ਵੀ ਲਿਆ ਕੇ ਦਿਓ ਕਰ ਦੇ ਲਓ ਜੀ ਲਿਖ ਦਾ ਟਾਈਮ ਹੋ ਗਿਆ ਚੱਲੀਏ ਸਾਰੇ ਚਲੋ ਜੀ ਚਲੋ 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 ਅੱਬੇ ਤੁਹਾਨੂੰ ਜਾਣ ਨਹੀਂ ਕਰਦਾ ਤਾਂ ਕੀ ਦੇ ਬਾਰੇ ਹੋ ਥੋੜਾ ਪਿੱਛੇ ਹੋ ਹਲੇ ਪ੍ਰੋਜੈਕਟ ਕਾਫੀ ਲੰਬਾ ਵਾ ਤੇ ਵਿਆਹ ਕਰਨਾ ਆ ਜਾਂਦਾ ਬਈ ਅੱਗੇ ਆਇਓ ਭਾਈ ਤੁਸੀਂ ਗੱਲ ਕਰਦੀ ਹੈ ਭਾਈ ਵੀਡੀਓ ਬਣਾ ਰਹੇ ਭਾਜੀ ਸਿਰਫ 5 ਮਿੰਟ ਰੁਕੋ ਬੜੀ ਦੇਰ ਹੋ ਗਈ ਇੰਤਜ਼ਾਰ ਕਰਨ ਦਾ ਸਿਰਫ 5 ਮਿੰਟ ਗਿਣਤੀ ਦਾ ਹੁਣ ਕਿ ਦਿਖਾ ਰਿਹਾ ਹਾਂ ਆਹ ਦਾ ਕੈਮਰਾ ਖੋਲਣ ਲੱਗੇ ਭਾਈ ਨੀਚੇ ਕਰਦਾ ਨੀਚੇ ਕਰਦਾ ਤਾਂ ਦੇ ਵਿੱਚ ਨਾਲ ਆ ਵੀ ਕਰੀ ਦੇ ਰਿਹਾ ਹੈ ਉਹ ਸਭ ਕੁਝ ਨਾ ਹੈ ਸਾਰਾ ਇਹਨੂੰ ਖਲੋਣ ਵੀ ਦੇ ਦੇ ਚਲੋ ਸਾਹ ਜੀ ਇੱਕ ਇਹ ਸਾਰਿਆਂ ਨੇ ਉਹ ਸੀਨ ਲਗਾਇਆ ਜਿਹੜਾ ਮੈਂ ਲਗਾਇਆ ਉਹ ਪੈਰ ਪਿੱਛੇ ਆ ਕਸਮ ਸ਼ੈਮਾ ਦੇ ਨਾਲ ਦੇ ਦੇ ਹੋਈ ਆ ਜਦੋਂ ਕਸਨ ਲੱਗੋਗੇ ਦੱਸ ਦਿਓ ਐ ਦੇਖੋ अंदर भाई थोड़ा पीछे अंदर भाई थोड़ा ओके जी ਡਰਦਾ ਇਹਨਾਂ ਤੋਂ ਤੇਰਾ ਕਰਕੇ ਮੈਂ ਵੀਡੀਓ ਬਣਾਈ ਹੈ ਆਪ ਤਾਂ ਕਰਦਾ ਹੀ ਐਲਕਨ ਤੁਮੇ ਇਦਾਂ ਕਿੱਥੇ ਚਲੇ ਗਏ ਦੋ ਚਾਰ ਬਸ ਛੜਿਆ ਨਾ ਸਾਲ ਨੂੰ ਆਂਦੇ ਬਾਹਰ ਕੱਢ ਆਪਾਂ ਬਸ ਠੀਕ ਹੈ ਮੈਂ ਤੈਨੂੰ ਰਖਵਾ ਦੇਣਾ ਸਾਲ ਆਂਦਾ ਵੀ ਛੱਡੇ ਪੈਰ ਨਾਲ ਫੋਟੋ बंद कर दो एकदम बैठ रहेगा ਨਹੀਂ ਉਹਨੂੰ ਨਾ ਅੰਦਰ ਕਿ ਨਹੀਂ ਨਹੀਂ ਅੱਗੇ ਕਰੋ ਅੱਗੇ ਕਰੋ थले रख दो इधर रख दो थले लम्बे पाओ लम्बे आप ही बता दो आप ही बता दो कोई नहीं नहीं तुसी बतानी है साडे साइड बड़े तुसी बतानी है ਨਾ ਗਲਾਸ ਲੈ ਆਇਆ तुसी बतानी है तो बहुत हाथ बोलना जाए ਉਹਨਾਂ ਨੂੰ ਦੇ ਪਹਿਲੇ ਭਾਈ ਨੂੰ ਮਾਰ ਕੇ ਭਾਈ ਜਾਵੇ ਤੇ ਰੋਜ਼ ਕਿਤੇ ਨਾ ਕਿਤੇ ਗੱਲ ਬਣਿਆ ਹੁੰਦਾ जशन हो ਚੜਨਾ ਨਾ ਐਸਾ ਚੜਨਾ ਨਾ ਲੰਮੇ ਹੀ ਪਾਣਾ ਤੈਨੂੰ ਹਾਂ ਸਾ ਸਾੜੀ ਇਹਨਾਂ ਸਾਨੂੰ
ਦੋ ਭਰਾਵਾਂ ਦੇ ਪੈਸੇ ਆ, ਤਿੰਨ ਭਰਾਵਾਂ ਦੇ ਪੈਸੇ ਪਏ ਆ ਚ, ਇੱਕ ਬਲਾਲ ਦੇ ਪਏ ਆ, ਇੱਕ ਮੇਰੇ ਪਏ, ਇੱਕ ਭਾਈ ਦੇ ਪਏ ਆ, ਫਿਰ ਬੋਤਲ ਆਈ ਆ। ਅੱਲਾ ਕਰੇ ਤੁਹਾਨੂੰ ਖਤਮ ਹੋ ਜੇ। ਅੱਜ ਤੇਰੇ ਢਿੱਡ 'ਚ ਤਪੀਰ ਹੋਊ। ਆਮੀਨ ਆਮੀਨ, ਤੇਰੇ ਵੀ ਹੋਣੀ ਆ। ਆਰਾਮ ਨਾਲ ਜਾਈ ਯਾਰ। ਆਰਾਮ ਨਾਲ ਜਾਈ ਪੈਸੇ ਲੱਤ ਨਹੀਂ ਆ ਰਹੀ, ਲੱਤ ਨਹੀਂ ਆ ਰਹੀ, ਬਹੁਤ ਕਰਕੇ ਮੈਂ ਕਰ ਰਿਹਾ। ਇਹ ਕਿਹਨੇ ਡਾਲਰ ਚੱਲ ਗਈ? ਇਹ ਤੋਂ ਨਹੀਂ ਹੈ ਕਿਹਨੇ ਡਾਲਰ ਪੈ ਗਈ? ਪਲੇਟ ਵੀ ਟਿਕਟ ਲੈ ਗਿਆ, ਗੁੱਲਾ ਵੀ ਲੈ ਗਿਆ ਮੈਂ। ਆਹ ਗੁੱਲਾ ਵੀ ਮੰਗਿਆ ਉਹਨਾਂ ਨੇ। ਇਹਨਾਂ ਨੂੰ ਪੁੱਛਿਆ ਜਾ ਸਕਦਾ ਕਿ ਇਹਨਾਂ ਦਾ ਗੱਲ ਨਹੀਂ ਚੱਲਣਾ ਪਤਾ ਤੁਸੀਂ ਗੱਲ ਕਰਦਾ ਤੁਸੀਂ ਇਹ ਦਾਦਾ ਨੂੰ ਕਰਨਾ ਇਹਨੂੰ ਪੁੱਛਿਆ ਕੋਈ ਦਾਦਾ ਬੋਲੇ ਤੁਸੀਂ ਕਿਹੜੀ ਸਟੇਟ ਉਹ ਭਾਈ ਅੰਦਾਜ਼ਾ ਕਿ ਪਤਾ ਨਹੀਂ ਆ ਦਾਦਾ ਇਹ ਵੱਧ ਤੋਂ ਕਰਦਾ ਹੰਡਵਾ ਹੁੰਦਾ। ਠੀਕ ਆ, ਚੱਲ ਭਾਈ ਦਿਖਾ। ਬਲਾਲ ਇੱਥੇ ਘੁੰਮਦਾ ਥਾਈ, ਇੱਥੇ ਇੱਥੇ ਅੱਗੇ ਰਾਹ ਘੁਮਾ ਕੇ ਦਿਖਾਣਾ। ਉਹ ਬਲਾ ਦੇ ਸੰਨੀ ਦੇ ਲੈ ਇਹਨੂੰ ਅੱਲਾ ਦਾ ਗਿਲਾ ਗਿਲੀ ਆ ਉਹ ਦੇ ਦਿਓ ਵਾਪਸ ਸਹੀ ਸਰ ਇਹ ਤੋਂ ਗੱਲ ਕਰ ਉਹੀ ਕਿਉਂ ਹਾਲੇ ਤੱਕ ਨੂੰ ਪਹਿਲਾਂ ਹੋਰ ਪਤਾ ਹੋਰ ਤਾਂ ਕਰਾਣਾ ਹੀ ਅਦੇ ਇਹਨੂੰ ਦਾਗ ਨਾ ਆਵੇ ਦੁਬਾਰਾ फाइनल टूल है
ਕਰ ਨਹੀਂ ਲਿਆ ਜਰਾ ਸ਼ਾਇਦ ਅਗਲਾ ਆਵੇ ਦੇਖ ਬਾਅਦ ਸ਼ਾਇਦ ਆਵੇ ਦੇਣ ਬੰਦ ਕਰ ਦੇ ਯਾਰ ਬੰਦ ਕਰ ਅੱਜ ਕਰਦੇ ਕਿਉਂ ਆ ਰਹਾ ਚਲੋ ਜੀ ਹੋ ਗਿਆ ਇਹ ਕੋਨੇ ਨੂੰ ਦੇਖਣਾ ਆ ਕੋਨੇ ਨੂੰ ਦੇਖਣਾ ਕੋਨੇ ਨੂੰ ਦੇਰ ਨਾ ਦੇ ਮਸ਼ੀਨ ਲੋ ਦਿਓ खोल के ऊपर आ दियो
लो लेट्स अल्लाह बात नहीं करो ਦੂਜੀ ਸਾਈਡ ਵੀ ਕਰ ਦਿਓ, ਜਲਦੀ ਕਰ ਦਿਓ। ਚੱਲ ਠੀਕ ਹੈ ਜੀ ਆਪਣਾ ਇਹਨੂੰ ਟੂਲ ਲਾਓਗੇ ਪਾ ਬਲਾਦਰ ਕਿਹੜਾ ਤੋਂ ਫਿਲਹਾਲ ਕੀ ਹਾਲ ਬੰਦਾ ਤੇਰਾ ਚੇਤਾ ਲਾਂਦਾ ਯਾਰ। ਮੈਂ ਵੀ ਖਾਇਆ ਭਾਈ ਬਲਾਲ ਭਰਾ ਦਾ मोबाइल आते हैं जिस वक्त मैं तो बलाल वीडियो बना रहे होंगे ना वो तो दोनों बड़ी तेज सोच के बनाते हैं मैं तो बलाल आ जाओ ਬਲਾਲ ਦੇ ਨਾਲ ਰਹਿ ਕੇ ਕਰਨਾ ਲਾਲ ਯਾਰ ਤੇਰੇ ਬਾਰੇ ਮੈਨੂੰ ਬਰਦਾਸ਼ਤ ਨਹੀਂ ਹੋਈ ਗੱਲ। ਬਟ ਟੱਕਰ ਸਾਫ ਕਰਨ ਲੱਗ ਕਰ ਦਿਓ ਤੇਰਾ ਪੂਰਾ ਬਹੁਤ ਮੈਦਾ ਟੱਕਾ ਚਲੋ ਜੀ ਬਸ ਖੋਲ ਦਿਓ। ਬਲਾਲ ਦੇ ਨਹੀਂ ਕੋਡੇ ਪਿਆਰ ਕਰਿਆ ਬਾਬਾ ਜੀ ਚਲਾ ਕੇ ਬੋਲਣਾ ਥੋੜੀ ਚਲਾ ਕੇ ਨਹੀਂ ਗਲਤ ਸ਼ਾਇਦ ਜਾ ਰਹੀ ਹੈ ਬਲਾਲ ਮਿਲੀਅਨ ਘਟ ਜਾਂਦੇ ਆ ਕਿ ਫੋਲੋ ਬਹੁਤ ਘਟ ਜਾਂਦੇ ਆ ਰੱਖ ਦੇ ਥੱਲੇ। बलाल चाबी कितने मेरी मोटरसाइकिल की ਮੈਨੂੰ ਕੀ ਪਤਾ अब्दा तेरे को तो रहना ਉਹ ਲੱਗੇ ਬਾਬਾ ਹੀ ਲਗੇ बाबा भाई ना जाए ਆਇਓ ਉੱਤਰ ਆਓ ਅਸੀਂ 20 ਮਿੰਟ ਦਾ ਗਲਿਚ ਬਣਾ ਗਏ ਹਾਂ ਭਾਈ ਖੜੇ ਹੋ ਕੇ ਬਾੜ ਲਓ ਬਹੁਤ ਬਾਤ ਕੀ ਬਾਤ ਹੈ ਯਾਰ ਯਾਰ ਬਾਤ ਹੋ ਸਕਦੀ ਹੈ ਆਪਣੇ ਪੈਸੇ ਵੀ ਆਵੇਂ ਕੋ 20 30 ਰੁਪਏ ਫੜ ਲਈ ਤੇ ਹੁੰਦੇ ਉਹਨਾਂ ਨੂੰ ਐਕਟਿੰਗ ਕਰਦੇ ਹੁਣ ਅਗਲਾ ਸੀਨ ਕੀ ਕਹਿ ਰਹੇ ਮੁੰਡੇ ਆਪਣਾ ਹੁਣ ਸਰ ਸੁਬਾਹ ਨੂੰ ਚਲੋ ਸਮਾਨ ਦੇ ਕੀ ਕਰ ਰਹੇ
ਇੱਕ ਮਿੰਟ ਰੁਕੋ ਜਰਾ। ਇਹਨੂੰ ਤਾਂ ਸਹੀ ਵਾਲੀ ਹੈ। घुमा दे घुमा दे घुमा दे तो ठीक रख दे। ਇਹਦਾ ਮੈਲ ਆ ਰਿਹਾ ਮੇਰੇ। ਹਰ ਕਰਨਾ हाँ जी पार हो ना बस इधर दूसरी साइड से बाबा जी दसी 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 घुमा के ला दो। हाँ इतने ठीक है ओके।
तो रास्ते Sini, kamu tenangkan lagi ya. सोचे 100 रुपये मेरे मामा जी का भाई ये दे लेंगे ਇੱਧਰ ਆਇਓ ਇਹਨੇ ਤਾਂ ਤੇ ਹੋ ਰਿਹਾ ਇੱਧਰ ਆਇਓ ਇੱਧਰ ਵੀ ਦਿਖਾਓ ਹਾਏ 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 ਓਕੇ ਹੋ ਗਿਆ ਜੀ ਓਕੇ ਇਹਨੂੰ ਉਂਗਲਾਂ ਪਾ ਕੇ ਦਿਖਾਓ ਜੀ अच्छा ਉਸਮਾਨ ਭਾਈ ਉਂਗਲ ਨਾਲ ਐਂਡ ਤੇ ਜਾਲੀ ਦਿਖਾਣੀ ਹੈ ਕਿ ਐਸੀ ਇਹਦੇ ਨਾਲ ਨਹੀਂ ਪਾਇਆ ਇਹਦੇ ਨਾਲ ਪਾਇਆ ਵਾ ਠੀਕ ਹੈ ਹਾਂ ਹੱਥ ਤੁਹਾਡਾ ਥੱਕ ਗਿਆ ਮੈਨੂੰ ਲੱਗਦਾ मैं नहीं मैं कहना शर्करा के बुलवा बन के पंजे थोड़ा है ਬਸ ਪੈ ਗਿਆ ਹੁਣ ਤੁਸੀਂ ਇਹਦੇ ਨਾਲ ਪਾ ਲਓ बस की ਹੁਣ ਤੁਸੀਂ ਕਹੋਗੇ ਹੁਣ थोड़ी सी हाथ ना दिखाया हुआ है जैक भी ज्यादा मुझे थोड़ी देर पाया खुशी कुछ नहीं चलते रहेगा ਬੜੀ ਫੁੱਲ ਹੋ ਗਈ निपल लगा दिखा दिया बस ਕਿਹੜਾ ਨਿਪਲ यही बात गंदी पीछे चले जाते उन्हें सबर गया
ਬੋਲਦਾ ਲੋ ਜੀ ਭਾਈ ਤੇ ਰਾਮ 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 ਓਕੇ ਕਰਦੇ ਓਕੇ ਕਰਪੋ ਹੋ ਕਿਹੜਾ ਚੋਰ ਦਾ ਯਾਰ ਗੱਡੀ ਦੇ ਕੋਲ ਚੱਲਣਾ ਮੁੰਡਿਆ ਆਓ ਗੱਡੀ ਕਾਲੇ ਦੇ ਕੋਲ ਸਾਹਮਣੇ ਔਰ ਉਹਦੇ ਸਾਹਮਣੇ